ਦੀ ਠੀ ਬੇੜੀ ਨਾਲ ਸੰਧਾਰੀ ਬੁੱਢੀ ਬਾਈ ਵਾਹ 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 ਲਫ਼ਜ਼ ਮਹਬੂਬ ਕਰ ਦਿੱਤੇ ਤੈਂ ਬਈ ਸੁਭਾਨ ਅੱਲਾ ਨਾ ਤਾਂ ਇਹ ਲਫ਼ਜ਼ ਗੁੰਮ ਥੀ ਹੋ ਰਿਹਾ ਸੁਭਾਨ ਅੱਲਾ ਇੱਕ ਤਾਰੀ ਅਣ ਤਾਰੀ ਬੁੱਢੀ ਕਹੀਂ ਨਾ ਦਿੱਠੀ ਵਾਹ ਵਾਹ ਬੇੜੀ ਨਾਲ ਸੰਧਾਰੀ ਬੁੱਢੀ ਕਹੀਂ ਨਾ ਦਿੱਠੀ ਹਰ ਕਹੀਂ ਦਿੱਠਾ ਨੂਹ ਦਾ ਬੇੜਾ ਤਰਦਾ ਆਂਦੇ ਹਰ ਕਹੀਂ ਦਿੱਠਾ ਨੂਹ ਦਾ ਬੇੜਾ ਤਰਦਾ ਆਂਦੇ ਹਰ ਕਹੀਂ ਡਿੱਠਾ ਨੂਹ ਦਾ ਬੇੜਾ ਤਰਦਾ ਆਂਦੇ ਬਾਕੀ ਖਲਕਤ ਸਾਰੀ ਬੁੱਢੀ ਨੂਹ ਦਾ ਬੇੜਾ ਤਰਦਾ ਆਂਦੇ ਬਾਕੀ ਖਲਕਤ ਸਾਰੀ ਬੁੱਢੀ ਉਲੂ ਸ਼ੇਰਵੇ ਜੋ ਤੂੰ ਮੇਰੇ ਦਿਲ ਕੋ ਸਹੀ ਸਮਝਦੇ ਤਾਂ ਤੂੰ ਮੇਰੇ ਦਿਲ ਕੋ ਸਹੀ ਸਮਝਦੇ ਦਿਲ ਕੋ ਬੇਤਾਬ ਕਿਉਂ ਨਹੀਂ ਦੇਤਾ ਤੂੰ ਮੇਰੇ ਦਿਲ ਕੋ ਸਹੀ ਸਮਝਦੇ ਤਾਂ ਦਿਲ ਕੋ ਬੇਤਾਬ ਕਿਉਂ ਨਹੀਂ ਵੀ ਦੇਖਦਾ ਦਿਲ ਕੋ ਬੇਤਾਬ ਕਿਉਂ ਨਹੀਂ ਦੇਖਦਾ ਤੂੰ ਮੇਰੀ ਨੀਂਦ ਖਸ ਕੇ ਵਾਂਝ ਸਮਝਦੇ ਤੂੰ ਮੇਰੇ ਖਾਬ ਕਿਉਂ ਤੂੰ ਮੇਰੀ ਨੀਂਦ ਖਸ ਕੇ ਵਾਂਝ ਸਮਝਦੇ ਤੂੰ ਮੇਰੇ ਖਾਬ ਕਿਉਂ ਨਹੀਂ ਤੂੰ ਮੇਰੇ ਖਾਬ ਕਿਉਂ ਨਹੀਂ ਹੇ ਮੁਹੱਬਤ ਮਿਜ਼ਾਜ ਦੀ ਲੈਲਾ ਹੇ ਮੁਹੱਬਤ ਮਿਜ਼ਾਜ ਦੀ ਲੈਲਾ ਸਿਰਫ ਸੁੰਦਰੀ ਕਿਤੇ ਤਾਂ ਨਹੀਂ ਆਂਦੀ ਹੇ ਮੁਹੱਬਤ ਮਿਜ਼ਾਜ ਹੇ ਮੁਹੱਬਤ ਮਿਜ਼ਾਜ ਦੀ ਲੈਲਾ ਸਿਰਫ ਸੁੰਦਰੀ ਕਿਤੇ ਤਾਂ ਨਹੀਂ ਆਂਦੀ ਤੇਰੀ ਅੰਗਲੀ ਦੀ ਗਾਲ ਹੋ ਸੀ ਕੋਈ ਮੂੰਹ ਜਮੁੰਦਰੀ ਤੇਰੀ ਅੰਗਲੀ ਦੀ ਗਾਲ ਹੋ ਸੀ ਕੋਈ ਮੂੰਹ ਜਮੁੰਦਰੀ ਕਿਤੇ ਤਾਂ ਨਹੀਂ ਮੂੰਹ ਜਮੁੰਦਰੀ ਕਿਤੇ ਤਾਂ ਨਹੀਂ ਆਂਦੀ ਇਸ਼ਕ ਦਾ ਜੁਰਮ ਵੀ ਬੇਸ਼ੱਕ ਹੋ ਸੀ ਇਸ਼ਕ ਦਾ ਜੁਰਮ ਵੀ ਬੇਸ਼ੱਕ ਹੋ ਸੀ ਹੁਸਨ ਵੀ ਬਹੁ ਮਨ ਮੋਹਣਾ ਹੁੰਦੇ ਸ਼ੀਸ਼ਾ ਦੇਖ ਕੇ ਆਪ ਦੱਸਾਂ ਹਾਂ ਇਹ ਜਿਤਲਾ ਕੋਈ ਸੋਹਣਾ ਹੁੰਦੇ ਸ਼ੀਸ਼ਾ ਦੇਖ ਤੇ ਆਪ ਦੱਸਾਂ ਮੈਂ ਤਮਾਸ਼ਾ ਹਾਂ ਮੇਰਾ ਪਿਆਰ ਤਮਾਸ਼ਾ ਨਾ ਬਣਾ ਮੈਂ ਤਮਾਸ਼ਾ ਹਾਂ ਮੇਰਾ ਪਿਆਰ ਤਮਾਸ਼ਾ ਨਾ ਬਣਾ ਪਿਆਰ ਕੋ ਪਿਆਰ ਸਮਝ ਯਾਰ ਮੈਂ ਤਮਾਸ਼ਾ ਹਾਂ ਮੇਰਾ ਪਿਆਰ ਤਮਾਸ਼ਾ ਨਾ ਬਣਾ ਪਿਆਰ ਕੋ ਪਿਆਰ ਸਮਝ ਯਾਰ ਤਮਾਸ਼ਾ ਨਾ ਬਣਾ ਮੈਂ ਜੇਕਰ ਜੁਰਮ ਕੀਤੇ ਭੋਏ ਤੇ ਇਥਾ ਹੀ ਮਹਾਸ਼ਰ ਯਾਰ ਦੇ ਕਾਫੀਏ ਦਾ ਦੋਹੀ ਪਾਸੇ ਇਸਤੇਮਾਲ ਹੈ ਓਡੇ ਵੀ ਇਹਦੇ ਵੀ ਵਾਹ ਮੈਂ ਜੇਕਰ ਜੁਰਮ ਕੀਤੇ ਭੋਏ ਤੇ ਇਥਾ ਹੀ ਮਹਾਸ਼ਰ ਕਰ ਮੈਂ ਜੇਕਰ ਜੁਰਮ ਕੀਤੇ ਭੋਏ ਤੇ ਇਥਾ ਹੀ ਮਹਾਸ਼ਰ ਕਰ ਜਿਹੜਾ ਉਰਵਾਰ ਦਾ ਹੇ ਪਾਰ ਤਮਾਸ਼ਾ ਮੇਰਾ ਪਿਆਰ ਤਮਾਸ਼ਾ ਨਾ ਬਣਾ ਪਿਆਰ ਪਿਆਰ ਸਮਝ ਯਾਰ ਤਮਾਸ਼ਾ ਨਾ ਬਣਾ ਯਾਰ ਤੂੰ ਤਮਾਸ਼ਾ ਨਾ ਬਣਾ ਯਾਰ ਤਮਾਸ਼ਾ ਨਾ ਬਣਾ ਮੈਂ ਜੇਕਰ ਜੁਰਮ ਕੀਤੇ ਭੋਏ ਤੇ ਮਾਸ਼ਰ ਕਰ
चाट दा डर पीती वेंदे साह में दे हाय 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 अनचिती चाट दा डर पीती वेंदे साह में दे मार सकदे तू मैं को मार तमाशा मार सकदे तू मैं को मार तमाशा अनचिती चाट दा डर पीती वेंदे साह में दे मार सकदे तू मैं को मार तमाशा ना बना शायरी कुन दा करिश्मा नहीं है कोई भी नहीं जे कर सकदा ता बेकार तू है लैला तू दा इश्क किथाई सांभ के रख तू है लैला तू दा इश्क किथाई सांभ के रख ओहे मजनू तू देकार तमाशा ना बड़ा जे है करबल ता मैं हाजिर मेरा असगर हाजिर जे है करबल ता मैं हाजिर मेरा असगर हाजिर जे है दरबार ता दरबार मैं तमाशा हाँ मेरा प्यार तमाशा न बना अर्श मुल्ला नाल उडरदी मूंझ आ गई ता किवें थी सी अर्श मुल्ला नाल उडरदी मूंझ आ गई ता किवें थी सी रब्बा ते को आप बशरदी मूंझ आ गई ता किवें या अल्लाह ए मूंछ दा रोला आखिर केड़े दिन मन मुक्सी माशर विच भी नाल हशर दी मूंछ आ गई ता बेशक डाढ़ी सोनी जाहे जन्नत जैंदा जिक्र किते वे किते वे बेशक डाढ़ी सोनी जाहे जन्नत जैंदा जिक्र किते वे जन्नत विच अपने घर दी मूंझ आ गई ता बेशक डाढ़ी सोनी जन्नत दी तकरार बहुत खूबसूरत जन्नत जैंदा जिक्र कीते वे जन्नत विच अपने घर दी मूंझ आ गई ता किवें थी सी क्या बात अहमियत नु जागो करता यारो काली नज़्म अगर तो को जाने वो तो रहो हुक्म पूरा करके बता एक नाल छोटी जी कां काफिर लोकी पूछदे न कां को काफिर क्यों आखदे हैं लोकी पूछदे न कां को काफिर क्यों आखदे हैं एक मासूम परिंदा जेड़ा मेहमाने जा खबरां देंदे कहीं वसों जा शांदां देंदे काफिर क्यों है क्या रवानी है लोकी पूछदे न कां को काफिर क्यों आखदे हैं एक मासूम परिंदा जेड़ा मेहमाने जा खबरां देंदे कहीं वसों जा शांदां देंदे काफिर क्यों है मैं यादा काफिर कहीं मजहब दा ना नहीं ना ए रंग या जात दा ना है ना कहीं दी औकात दा ना है काफिर है किरदार को आते आते हुए निर्वार को क्या कहने बहुत अच्छा कहने मैं यादा भावे उड़दा पक्षी होवे कहीं वस्ती दा गोदा होवे कहीं दरगाह दा वारिस होवे भावे मुल्क दा हाकिम होवे जेकर कहीं मजबूर दे हथो कहीं मजबूर दे बाले हथो रिस्क खसे दे काफिर फिर सुनाए काफिर क्यों आते हैं
ਇੱਕ ਮਾਸੂਮ ਪਰਿੰਦਾ ਜਿਹੜਾ ਮਹਿਮਾਨੇ ਜਾਂ ਖਬਰਾਂ ਦੇਂਦੇ ਕਈ ਵਸੂ ਜਾਂ ਸ਼ਾਂਦਾਂ ਦੇਂਦੇ ਕਾਫਿਰ ਕਿਉਂ ਮੈਂ ਇਹ ਆਖਦਾ ਕਾਫਿਰ ਕਈ ਮਜ਼ਹਬ ਦਾ ਨਾਂ ਨਹੀਂ ਨਾ ਇਹ ਰੰਗ ਜਾਂ ਜ਼ਾਤ ਦਾ ਨਾਂ ਹੈ ਨਾ ਕਹਿੰਦੀ ਔਕਾਤ ਦਾ ਨਾਂ ਕਾਫਿਰ ਇੱਕ ਕਿਰਦਾਰ ਕੋ ਆਖਦੇ ਕੀਤੇ ਹੋਏ ਨਿਰਵਾਰ ਕੋ ਆਖਦੇ ਮੈਂ ਇਹ ਆਖਦਾ ਭਾਵੇਂ ਉੱਡਦਾ ਪੱਖੀ ਹੋਵੇ ਕਈ ਬਸਤੀ ਦਾ ਗੋਦਾ ਹੋਵੇ ਕਈ ਦਰਗਾਹ ਦਾ ਵਾਰਿਸ ਹੋਵੇ ਭਾਵੇਂ ਮੁਲਕ ਦਾ ਹਾਕਿਮ ਹੋਵੇ ਜੇਕਰ ਕਈ ਮਜ਼ਬੂਰ ਦੇ ਹੱਥੋਂ ਕਈ ਮਜ਼ਬੂਰ ਦੇ ਵਾਲੇ ਹੱਥੋਂ ਰਿਜ਼ਕ ਖਸੇਂਦੇ ਦੁਨੀਆ ਇੱਕ ਸਟੇਜ ਹੈ ਤੇ ਅਦਾਕਾਰਾਂ ਦੀ ਬਸਤੀ ਹੈ ਇਹ ਦੁਨੀਆ ਇੱਕ ਸਟੇਜ ਹੈ ਤੇ ਅਦਾਕਾਰਾਂ ਦੀ ਬਸਤੀ ਹੈ ਖੁਦਾ ਦਾ ਨਾਂ ਅਦਾਕਾਰੀ ਖੁਦਾ ਦੇ ਨਾਂ ਅਦਾਕਾਰੀ ਇਥਾਂ ਮਜ਼ਹਬ ਅਦਾਕਾਰੀ ਜਹਾਂਦਾਰੀ ਅਦਾਕਾਰੀ ਜਿਹਦੇ ਸੰਗ ਜੇ ਜਿੱਤੀ ਰਿਸ਼ਤੇ ਸਭੇ ਰਿਸ਼ਤੇ ਅਦਾਕਾਰੀ ਇਥਾਂ ਨਫ਼ਰਤ ਅਦਾਕਾਰੀ ਮੁਹੱਬਤ ਵੀ ਅਦਾਕਾਰੀ ਮਗਰ ਅਫਸੋਸ ਬਹੁਤ ਸਾਰੇ ਇਥਾਂ ਫਨਕਾਰ ਏਜੇ ਹਨ ਜਿਨ੍ਹੇ ਕੋ ਆਪਣੇ ਫਨ ਕੀਤੇ ਜਿਹੜਾ ਕਿਰਦਾਰ ਬਖਸ਼ਿਆ ਗਏ ਉਹਨੇ ਕੋ ਉਹ ਪਸੰਦ ਨਾ ਹਾ ਉਹਨੇ ਵਿੱਚ ਮੇਰਾ ਨਾਂ ਵੀ ਹੈ ਫਟੇ ਹੋਏ ਵੇਸ ਬੇਢੰਗਾ ਬਦਨ ਪਾ ਕੇ ਮਹਿਕ ਸ਼ਾਇਰ ਦਾ ਕਿਰਦਾਰ ਆ ਮੈਂ ਮਜ਼ਹਬ ਦਾ ਅਦਾਕਾਰ ਹਾਂ ਜਹਾਂਦਾਰੀ ਵੀ ਕੀਤੀ ਹੈ ਮੈਂ ਰਿਸ਼ਤੇ ਦੀ ਅਦਾਕਾਰੀ ਦਾ ਵੀ ਮਾਹਿਰ ਅਦਾਕਾਰ ਹਾਂ ਮਗਰ ਕਿਰਦਾਰ ਖੁਸ਼ ਨਾ ਹਾਂ ਬਗਾਵਤ ਕਰ ਦਿੱਤੀ ਹਾਮੀ ਪਿੱਛੇ ਈਂ ਥੇ ਮੁਹੱਬਤ ਵਿੱਚ ਅਤੇ ਨਫ਼ਰਤ ਵਿੱਚ ਰਿਆਕਾਰੀ ਨਹੀਂ ਕੀਤੀ ਮੈਂ ਇਹ ਕਿਰਦਾਰ ਕੀਤੇ ਹਨ ਅਦਾਕਾਰੀ ਬਸ